ਜਿਵੇਂ ਕਿ ਫਸਲ ਦੇ ਵਿੱਚ ਤਿਲਾਂ ਦੇ ਵਿੱਚ ਇੱਕ ਬੁਆੜ ਦਾ ਤਿਲ ਹੁੰਦਾ ਹੈ, ਭਾਵ ਜਿਹਨੂੰ ਦਾਣੇ ਨਹੀਂ ਲੱਗਦੇ ਉੱਗਦਾ ਹੈ, ਫਲ ਪੱਤੇ ਲੱਗਦੇ ਨੇ, ਔਰ ਕਈ ਵਾਰੀ ਤਾਂ ਉਹ ਦੂਜੀ ਫਸਲ ਨਾਲੋਂ ਵੀ ਵਧੀਆ ਪੱਤੇ ਲੈਂਦਾ, ਉੱਚਾ ਹੁੰਦਾ, ਤੰਦਰੁਸਤ ਲੱਗਦਾ। ਪਰ ਜਦੋਂ ਉਹ ਫਲੀ 'ਤੇ ਆਉਂਦਾ ਹੈ, ਉੱਥੇ ਉਸਨੂੰ ਫਲ ਨਹੀਂ ਲੱਗਦਾ, ਉਸਨੂੰ ਦਾਣੇ ਨਹੀਂ ਪੈਂਦੇ। ਇਸ ਤਰ੍ਹਾਂ ਜਿਹੜੇ ਈਰਖਾਲੂ ਲੋਕ ਨੇ, ਉਹਨਾਂ ਦਾ ਜੀਵਨ ਪ੍ਰਫੁੱਲਿਤ ਅਤੇ ਲੱਗਦਾ ਬਹੁਤ ਵੱਡਾ ਲੱਗਦਾ ਹੈ, ਪਰ ਉਹਨਾਂ ਦੇ ਅੰਦਰ ਸਾਧ ਸੰਗਤ ਜੀ ਗੁਰੂ ਕੇ ਸ਼ਬਦ ਦਾ ਫਲ ਨਹੀਂ ਲੱਗਦਾ, ਦਾਣਾ ਨਹੀਂ ਪੈਂਦਾ। ਇਸ ਕਰਕੇ ਉਹ ਫਲ ਰਹਿਤ, ਆਨੰਦ ਰਹਿਤ ਰਹਿ ਜਾਂਦੇ ਨੇ। ਇਸ ਤਰ੍ਹਾਂ ਉਹ ਬੁਆੜ ਦੇ ਤਿਲ ਵਾਂਗ ਸੰਸਾਰ ਦੇ ਵਿੱਚ ਬਿਲਕੁਲ ਮੁੱਲਹੀਣ ਹੋ ਜਾਂਦੇ ਹਨ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਸੰਤ ਕਾ ਦੁਖੀ ਧਰਮ 'ਤੇ ਰਹਿਤ। ਜਿਹੜਾ ਗੁਰਮੁਖਾਂ ਦਾ ਨਿੰਦਕ ਹੈ, ਭਾਵ ਦੁਖੀ ਹੈ, ਉਹ ਧਰਮ ਤੋਂ ਰਹਿਤ ਹੋ ਜਾਂਦਾ ਹੈ, ਧਰਮ ਤੋਂ ਬਿਨਾਂ ਹੋ ਜਾਂਦਾ ਹੈ। ਉਹਦੇ ਕੋਲ ਧਰਮ ਨਹੀਂ ਰਹਿੰਦਾ, ਧਰਮ ਉਹਦੇ ਅੰਦਰ ਟਿਕਦਾ ਨਹੀਂ, ਅਧਰਮੀ ਹੋ ਜਾਂਦਾ ਹੈ। ਸੰਤ ਕਾ ਦੁਖੀ ਸਾਧੂ ਮਿਥਿਆ ਕਹਿਤ, ਉਹਦੀ ਰਸਨਾ ਤੋਂ ਹਮੇਸ਼ਾ ਝੂਠ ਨਿਕਲਦਾ। ਸਦ ਮਿਥਿਆ ਕਹਿਤ, ਇੱਥੋਂ ਤੱਕ ਕਿ ਜੇ ਉਹਦੀ ਰਸਨਾ ਤੋਂ ਸੱਚ ਵੀ ਨਿਕਲੇ, ਉਹ ਸੱਚ ਦੀ ਜਿਹੜੀ ਤਸੀਰ ਹੈ ਉਹ ਵੀ ਝੂਠ ਹੋ ਜਾਂਦੀ ਹੈ, ਕਿਉਂਕਿ ਜੋ ਕੁਝ ਅਸੀਂ ਆਪ ਹਾਂ ਉਹ ਹੀ ਸਾਡੇ ਤੋਂ ਨਿਕਲੇਗਾ। ਇੱਕ ਗੱਲ ਖਿਆਲ ਰੱਖਣਾ, ਝੂਠੇ ਆਦਮੀ ਤੋਂ ਬੋਲਿਆ ਹੋਇਆ ਸੱਚ ਕਦੀ ਸੱਚ ਨਹੀਂ ਹੁੰਦਾ, ਔਰ ਜਿਹੜਾ ਆਦਮੀ ਸੱਚ ਨਾਲ ਭਰਪੂਰ ਹੈ ਉਹਦੇ ਜੀਵਨ ਵਿੱਚੋਂ ਕਦੀ ਝੂਠ ਬਾਹਰ ਨਿਕਲਦੇ ਨੇ। ਜਿਵੇਂ ਦੇ ਅਸੀਂ ਖੁਦ ਹਾਂ, ਸਾਡੇ ਵਿੱਚੋਂ ਉਹੀ ਚੀਜ਼ ਬਾਹਰ ਨਿਕਲੇਗੀ। ਜੇ ਸਾਡੇ ਅੰਦਰ ਝੂਠ ਹੈ ਤਾਂ ਅਸੀਂ ਰਸਨਾ ਤੋਂ ਸੱਚ ਕਹੀਏ, ਉਹ ਸੱਚ ਦਾ ਕੋਈ ਮੁੱਲ ਨਹੀਂ, ਉਹ ਲਿਬੜਿਆ ਹੋਇਆ ਸੱਚ ਹੈ, ਮੈਲਾ ਸੱਚ, ਉਹ ਸੱਚ ਦੇ ਕੋਈ ਅਰਥ ਨਹੀਂ। ਜਿਵੇਂ ਸਾਡੇ ਅੰਦਰਲੇ ਹਿੱਸੇ ਦੇ ਵਿੱਚ ਜਿਵੇਂ ਦਾ ਸਾਡਾ ਸਰੂਪ ਹੈ, ਅਸੀਂ ਉਹ ਹੀ ਬਾਹਰ ਕੱਢਾਂਗੇ, ਭਾਵੇਂ ਕਿੰਨੀਆਂ ਬਹੁਮੁੱਲੀਆਂ ਚੀਜ਼ਾਂ ਅਸੀਂ ਆਪਣੀ ਰਸਨਾ ਤੋਂ ਬੋਲੀਏ, ਅਸੀਂ ਕਿੰਨੇ ਵੀ ਚੰਗੇ ਕੰਮ ਆਪਣੇ ਹੱਥਾਂ ਨਾਲ ਕਰੀਏ, ਪਰ ਜੜ੍ਹ ਵਿੱਚ ਜੇ ਰੋਗ ਹੈ, ਜੜ੍ਹ ਵਿੱਚ ਜੇ ਸਾਡੇ ਮੈਲ ਹੈ, ਤਾਂ ਸਾਡੇ ਕੰਮਾਂ ਦੇ ਵਿੱਚ ਚੰਗਿਆਈ ਨਹੀਂ ਆ ਸਕੇਗੀ, ਉਹਦੇ ਵਿੱਚ ਵੀ ਕੋਈ ਨਾ ਕੋਈ ਦੁੱਖ। ਤਾਂ ਸਵਾਲ ਖੜ੍ਹਾ ਸਾਡੇ ਆਪਣੇ ਆਪ 'ਤੇ, ਜਦੋਂ ਖੁਦ ਆਪਣੇ ਆਪ ਨੂੰ ਤਬਦੀਲ ਕਰਾਂਗੇ ਗੁਰੂ ਕਿਰਪਾ ਦੁਆਰਾ, ਤਾਂ ਬਾਹਰਲੀਆਂ ਚੀਜ਼ਾਂ ਆਪਣੇ ਆਪ ਤਬਦੀਲ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿੰਨਾ ਚਿਰ ਅਸੀਂ ਆਪਣੇ ਅੰਦਰਲੇ ਹਿੱਸੇ ਨੂੰ ਸਚਿਆਰ ਨਹੀਂ ਕਰਦੇ, ਉਹਨਾਂ ਚਿਰ ਜਿਹੜਾ ਵੀ ਅਸੀਂ ਸ਼ੁੱਭ ਕਰਮ ਕਰਾਂਗੇ ਉਹ ਸਮਾਂ ਪਾ ਕੇ ਫਿਰ ਥੋਥਾ ਹੋ ਜਾਏਗਾ, ਫਿੱਕਾ ਪੈ ਜਾਏਗਾ, ਕੰਮ ਨਹੀਂ ਦਏਗਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਉਹ ਸਦਾ ਹੀ ਮਿਥਿਆ ਹੀ ਕਹਿੰਦਾ, ਝੂਠ ਕਹਿੰਦਾ ਹੈ। ਸੰਤ ਕਾ ਦੁਖੀ ਸਦ ਮਿਥਿਆ ਕਹਿਤ, ਹਜ਼ੂਰ ਕਹਿੰਦੇ, ਕਿਰਤ ਨਿੰਦਕ ਕਾ ਧੁਰ ਹੀ ਪਇਆ, ਨਾਨਕ ਜੋ ਤਿਸ ਭਾਵੈ ਸੋਈ ਥਿਆ। ਕਿਰਤ ਨਿੰਦਕ ਕਾ, ਕਿਰਤ ਦਾ ਅਰਥ ਹੈ ਜਦੋਂ ਕਿਸੇ ਕੰਮ ਨੂੰ ਬਹੁਤੀ ਵਾਰ ਕਰੀਏ ਨਾ, ਉਹ ਮਨੁੱਖ ਦੇ ਅੰਦਰ ਥਾਂ ਬਣਾ ਲੈਂਦਾ ਹੈ, ਫਿਰ ਉਹਦੇ ਅੰਦਰ ਉਹ ਆਦਤ ਬਣ ਕੇ ਪੱਕਾ ਹੋ ਜਾਂਦਾ ਹੈ। ਜਦੋਂ ਕੋਈ ਈਰਖਾਲੂ ਮਨੁੱਖ ਬਹੁਤਾ ਚਿਰ ਈਰਖਾ ਵਿੱਚ ਰਹਿੰਦਾ ਹੈ, ਤਾਂ ਉਹਦੇ ਅੰਦਰ ਈਰਖਾ ਘਰ ਬਣਾ ਲੈਂਦੀ, ਨਿੰਦਿਆ ਉਹਦੇ ਅੰਦਰ ਘਰ ਬਣਾ ਲੈਂਦੀ। ਇਸ ਕਰਕੇ ਇਹ ਰੋਗ ਸਮੇਂ ਨਾਲ ਹਟਦਾ ਹੈ, ਜਿਸ ਨੂੰ ਕੱਟਣਾ ਵੀ ਹੋਵੇ ਇੱਕਦਮ ਨਹੀਂ ਛੁੱਟੇਗਾ, ਸਹਿਜੇ ਸਹਿਜੇ ਇਸ ਦਾ ਸਮਾਂ ਕੱਟੇਗਾ। ਕੋਈ ਵੀ ਵਿਕਾਰ ਹੈ ਜੀਵਨ ਵਿੱਚ, ਜਿਵੇਂ ਪੰਜ ਵਿਕਾਰ ਨੇ, ਉਹ ਇੱਕਦਮ ਨਸ਼ਟ ਨਹੀਂ ਹੁੰਦੇ, ਉਹਨਾਂ ਦਾ ਸਮਾਂ ਕੱਟੇਗਾ ਪਹਿਲਾਂ। ਜਿਵੇਂ ਪਹਿਲਾਂ ਕੋਈ
ਰੋਗ ਜਿਹੜਾ ਵਿਕਾਰ ਇਹ 24 ਘੰਟੇ ਰਹਿੰਦਾ ਸੀ, ਫਿਰ 23 ਘੰਟੇ 'ਤੇ ਆ ਜਾਏਗਾ, ਫਿਰ 22 ਘੰਟੇ 'ਤੇ, ਫਿਰ 21 'ਤੇ, ਸਹਿਜੇ ਸਹਿਜੇ ਉਹਦਾ ਵਕਤ ਘੱਟਦਾ ਜਾਏਗਾ। ਅਤੇ ਜਿਸ ਸਮੇਂ ਜਾ ਕੇ ਉਹ ਅੱਧੇ ਘੰਟੇ 'ਤੇ ਜਾਂ 15 ਮਿੰਟ 'ਤੇ ਆਏਗਾ, ਉਦੋਂ ਬੜਾ ਜ਼ਬਰਦਸਤ ਤਾਕਤਵਰ ਹੋ ਜਾਏਗਾ, ਖਿਆਲ ਰੱਖ, ਉਦੋਂ ਉਸਨੂੰ ਕੱਟਣਾ ਬਹੁਤ ਔਖਾ ਹੋ ਜਾਏ। ਲੰਮੇ ਸਮੇਂ ਨੂੰ ਘੱਟ ਕਰਨਾ ਸੌਖਾ ਹੈ, ਪਰ ਉਹ ਜਿਉਂ ਜਿਉਂ ਸੂਖਸ਼ਮ ਹੋਵੇਗਾ ਉਹਦੀ ਤਾਕਤ ਵਧੇਗੀ, ਖਿਆਲ ਰੱਖਣਾ। ਇੱਥੇ ਆ ਕੇ ਧਾਰਮਿਕ ਲੋਕ ਵੀ ਖੜ੍ਹੇ ਹੋ ਜਾਂਦੇ, ਬਾਹਾਂ ਖੜੀਆਂ ਹੋ ਜਾਂਦੀਆਂ ਗੁਰੂ ਤੋਂ ਬਿਨਾਂ, ਕਿਉਂਕਿ ਜਿੰਨਾ ਉਹ ਸੂਖਸ਼ਮ ਹੁੰਦਾ ਹੈ ਉਨਾ ਤਾਕਤਵਰ ਹੁੰਦਾ ਜਾਏਗਾ, ਉਨੀ ਉਹਦੀ ਸ਼ਕਤੀ ਵੱਧ ਜਾਏਗੀ। ਤਾਂ ਇਸ ਤਰ੍ਹਾਂ ਧਾਰਮਿਕ ਲੋਕਾਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਵਧਣ ਦੇ ਹੀ ਕਾਰਨ ਨੇ ਕਿ ਉਹ ਛੋਟੀਆਂ ਹੋ ਗਈਆਂ ਅਤੇ ਉਨੀਆਂ ਤਾਕਤਵਰ ਹੋ ਗਈਆਂ। ਫਿਰ ਉਹਨਾਂ ਨੂੰ ਸਹਿਜੇ ਸਹਿਜੇ ਗੁਰੂ ਕੇ ਸ਼ਬਦ ਦੁਆਰਾ ਤੋੜਿਆ ਜਾਂਦਾ ਹੈ, ਕੱਢਿਆ ਜਾਂਦਾ ਹੈ ਅੰਦਰੋਂ, ਅਤੇ ਫਿਰ ਉਹ ਅੰਦਰਲਾ ਹਿੱਸਾ ਉਹਦਾ ਸਾਫ ਹੁੰਦਾ ਹੈ। ਸਤਿਗੁਰੂ ਕਹਿੰਦੇ ਜਿਹੜਾ ਨਿੰਦਕ ਹੈ ਉਹਨੇ ਇੰਨੀ ਵਾਰ ਨਿੰਦਿਆ ਕੀਤੀ ਕਿ ਉਹਦਾ ਹੁਣ ਕਿਰਤ ਦਾ ਭਾਵ ਹੈ, ਉਹਦੀ ਕਿਰਤ ਬਣ ਕੇ ਨਿੰਦਿਆ ਕਰਨੀ। ਜੇ ਉਹ ਨਿੰਦਿਆ ਨਹੀਂ ਕਰਦਾ ਤਾਂ ਬਿਮਾਰ ਹੁੰਦਾ ਹੈ, ਕਈ ਰੋਗ ਨੇ ਤੁਸੀਂ ਵੇਖੋਗੇ, ਜਿਹੜੀ ਸਾਡੇ ਅੰਦਰ ਆਦਤ ਪਰਪੱਕ ਹੋ ਜਾਏ ਨਾ, ਉਹ ਰਹਿ ਨਹੀਂ ਸਕੇਗਾ ਆਦਮੀ ਗੱਲ ਕਹਿਣ ਤੋਂ, ਭਾਵੇਂ ਸਾਧ ਸੰਗਤ ਜੀ ਉਹਨੂੰ ਪਸ਼ੂਆਂ ਕੋਲ ਜਾ ਕੇ ਨਾ ਗੱਲ ਕਰਨੀ ਪਏ। ਜੇ ਨਾਂ ਵਿੱਚੋਂ ਇਹ ਗੱਲ ਕੱਢੇਗਾ ਤਾਂ ਬਿਮਾਰ ਹੋ ਜਾਏਗਾ, ਅੰਦਰ ਬੰਦ ਹੋ ਜਾਏਗਾ। ਇਸ ਕਰਕੇ ਆਪਾਂ ਲੱਭਦੇ ਫਿਰਨੇ ਹਾਂ ਲੋਕਾਂ ਨੂੰ ਸਵੇਰੇ ਉੱਠ ਕੇ, ਕਿਉਂ? ਕਿਸੇ ਦੀ ਨਿੰਦਿਆ ਕਰਨੀ, ਕੋਈ ਆਦਮੀ ਮਿਲੇ, ਕੋਈ ਲੱਭੇ, ਉਹ ਐਨਰਜੀ ਅੰਦਰ ਆਦਮੀ ਨੂੰ ਦੁਖੀ ਕਰਦੀ, ਤੰਗ ਕਰਦੀ ਹੈ, ਉਹਨੂੰ ਬਾਹਰ ਕੱਢਣਾ ਹੁੰਦਾ ਕਿਸੇ ਨਾ ਕਿਸੇ ਨੂੰ। ਤਾਂ ਜਿੰਨਾ ਚਿਰ ਮੈਂ ਜਿਵੇਂ ਪਹਿਲਾਂ ਕਿਹਾ ਸੀ ਕਿ ਪ੍ਰੇਮ ਕੀ ਹੈ, ਸਾਡੇ ਅੰਦਰ ਜਿਹੜੀ ਲਗਾਤਾਰ ਇੱਕ ਤਾਕਤ ਬਣ ਰਹੀ ਹੈ ਉਹਦਾ ਨਿਕਾਸ ਰੁਕ ਗਿਆ ਹੈ, ਤਾਂ ਹੀ ਉਹਦੇ ਵਿਕਾਰ ਬਣੇ ਨੇ। ਕਈ ਵਾਰੀ ਬੜੇ ਲੋਕ ਕਹਿੰਦੇ ਨੇ ਵੀ ਜੇ ਧਰਮ ਨਾ ਤੁਸੀਂ ਕਮਾਓ ਤਾਂ ਕੋਈ ਇਹਦੇ ਵਿੱਚ ਹਰਜ ਕੀ ਹੈ, ਵੈਸੇ ਵੀ ਤਾਂ ਜੀਵਿਆ ਜਾ ਸਕਦਾ। ਇਹ ਤਰਕ ਹੈ ਅਗਿਆਨਤਾ ਭਰਿਆ। ਜਿੰਨਾ ਚਿਰ ਅਗਿਆਨ ਹੈ ਉਹਨਾਂ ਚਿਰ ਤਰਕ ਰਹੇਗਾ, ਔਰ ਇਹ ਅਗਿਆਨ ਨਾਲ ਬਹੁਤੇ ਲੋਕ ਭਰੇ ਹੋਏ ਨੇ ਕਿ ਜੇ ਅਸੀਂ ਧਰਮੀ ਨਾਮ ਹੀ ਹੋਈਏ ਸਰ ਤਾਂ ਜਾਏਗਾ ਹੀ, ਕੀ ਲੋੜ ਪਈ ਇਸ ਦੀ। ਤਾਂ ਜਿਹੜਾ ਧਰਮ ਹੈ ਨਾ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਜੀਵਨ ਬਖਸ਼ਿਆ, ਇਹਦੀ ਜ਼ਰੂਰਤ ਹੈ। ਇਹਦੇ ਬਾਰੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਜੇ ਅਖਤਿਆਰ ਕਰ ਲਈਏ ਤਾਂ ਵੀ ਠੀਕ ਹੈ, ਜੇ ਨਾ ਕਰੀਏ ਤਾਂ ਵੀ ਕੋਈ ਗੱਲ ਨਹੀਂ। ਮੈਂ ਤਾਂ ਕਈ ਇਸ ਤਰ੍ਹਾਂ ਦੀਆਂ ਜਮਾਤਾਂ ਹੁਣ ਵੇਖੀਆਂ ਨੇ, ਕਹਿੰਦੇ ਨੇ ਜਿੰਨਾ ਚਿਰ ਉਹ ਕੋਈ ਗ੍ਰਸਤੀ ਨਹੀਂ ਹੁੰਦਾ ਉਹਨਾਂ ਚਿਰ ਕਹਿੰਦੇ ਨਾਮ ਨਹੀਂ ਦਿੰਦੇ, ਹੱਦ ਹੋ ਗਈ। ਇਹਦਾ ਮਤਲਬ ਉਹ ਨਾਮ ਜਿਹੜਾ ਹੈ ਅੱਧੇ ਲੋਕਾਂ ਲਈ ਅਤੇ ਦੂਜਿਆਂ ਲਈ ਨਹੀਂ ਰਹੇਗਾ, ਕਿਵੇਂ ਦਾ ਨਾਮ ਹੋ ਸਕਦਾ ਹੈ। ਜਿੰਨਾ ਚਿਰ ਉਹ ਗ੍ਰਸਤੀ ਨਹੀਂ ਹੁੰਦੇ ਉਹਨਾਂ ਚਿਰ ਉਹ ਧਰਮ ਹੀ ਨਹੀਂ ਹੋਣਗੇ, ਜਿੰਨਾ ਚਿਰ ਉਹ ਗ੍ਰਸਤੀ ਨਹੀਂ ਹੁੰਦੇ ਉਹਨਾਂ ਚਿਰ ਉਹ ਸਵਾਸ ਨਹੀਂ ਲੈਣਗੇ। ਇਹਦੀ ਜ਼ਰੂਰਤ ਹੈ ਜੀਵਨ ਨੂੰ, ਨਾ ਕਿ ਇਹ ਸਾਡੀ ਮਰਜ਼ੀ 'ਤੇ ਡਿਪੈਂਡ ਹੈ, ਇਹ ਸਾਡੇ ਫੈਸਲੇ 'ਤੇ ਡਿਪੈਂਡ ਨਹੀਂ ਕਿ ਅਸੀਂ ਸਵਾਸ ਲੈਣਾ ਕਿ ਨਹੀਂ ਲੈਣਾ, ਉਹ ਤਾਂ ਲੈਣਾ ਹੀ ਪੈਣਾ। ਇਸ ਤਰ੍ਹਾਂ ਜਿਹੜੀ ਬੇਨਤੀ ਸਾਂਝੀ ਕਰ ਰਿਹਾ ਸੀ, ਇਹ ਕੋਈ ਸਾਡੀ ਆਪਣੀ ਮਰਜ਼ੀ 'ਤੇ ਡਿਪੈਂਡ ਨਹੀਂ। ਨਾਮ ਜਪਣਾ, ਧਿਆਨ ਜੋੜਨਾ ਨਾਮ ਨਾਲ, ਇਹ ਜ਼ਰੂਰਤ ਹੈ ਮਨੁੱਖ ਦੇ ਜੀਵਨ ਦੀ। ਕਿਉਂ? ਕਿਉਂਕਿ ਸਾਡੇ ਵਿੱਚ ਜਿਹੜੀ ਲਗਾਤਾਰ ਨਿਰੰਤਰ ਇੱਕ ਸ਼ਕਤੀ ਨਿਕਲ ਰਹੀ ਹੈ, ਉਹਨੂੰ ਜਿੰਨਾ ਚਿਰ ਅਸੀਂ ਨਿਕਾਸ ਨਾ ਦਿੱਤਾ ਤਾਂ ਉਹ ਸ਼ਕਤੀ ਸਾਡੇ ਵਿੱਚ ਉਲਝ ਨਾ ਪਾਉਂਦੀ, ਉਹ ਹੀ ਈਰਖਾ ਪੈਦਾ ਕਰਦੀ, ਉਹ ਹੀ ਨਿੰਦਕ ਬਣਾਉਂਦੀ ਸਾਨੂੰ, ਉਹ ਹੀ ਕਾਮੀ ਕ੍ਰੋਧੀ ਕਰਦੀ ਹੈ।
ਨਾਮ ਕੀ ਕਰਦਾ, ਗੁਰਬਾਣੀ ਕੀ ਕਰਦੀ, ਉਸ ਸ਼ਕਤੀ ਦੀ ਜਿੰਨੀ ਲੋੜ ਹੈ ਸਰੀਰ ਵਿੱਚ ਰੱਖ ਲੈਂਦੀ, ਬਾਕੀ ਨੂੰ ਨਿਕਾਸ ਕਰ ਦਿੰਦੀ ਬ੍ਰਹਿਮੰਡ ਦੇ ਵਿੱਚ। ਫਿਰ ਉਹ ਸ਼ਾਂਤ ਹੋ ਜਾਂਦਾ, ਮਨੁੱਖ ਇਕਾਗਰ ਹੋ ਜਾਂਦਾ। ਤਾਂ ਇਹ ਜ਼ਰੂਰਤ ਹੈ, ਜਿੰਨਾ ਚਿਰ ਕੋਈ ਪ੍ਰੇਮ ਵਿੱਚ ਨਹੀਂ ਜੁੜਦਾ ਉਹਨਾਂ ਚਿਰ ਉਹ ਈਰਖਾ ਵਿੱਚ, ਨਿੰਦਿਆ ਵਿੱਚ, ਕਾਮ ਕ੍ਰੋਧ ਵਿੱਚ ਲੱਗਾ ਰਹੇਗਾ। ਜ਼ਰੂਰਤ ਇਹ ਹੈ ਕਿ ਉਹ ਗੁਰੂ ਚਰਨਾਂ ਨਾਲ ਜੁੜੇ, ਤਾਂ ਹੀ ਇਸ ਨਿੰਦਿਆ ਦੇ ਦੋਖ ਤੋਂ ਰੋਗ ਤੋਂ ਬਚ ਸਕਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਇੱਥੇ ਬਚਨ ਕਹਿੰਦੇ, ਨਹੀਂ ਤਾਂ ਉਸ ਨਿੰਦਕ ਦੀ ਕਿਰਤ ਬਣ ਜਾਂਦੀ ਨਿੰਦਿਆ ਕਰਨੀ, ਦੁਕਾਨ ਬਣ ਜਾਂਦੀ ਕਿਰਤ, ਨਿੰਦਕ ਕਾ ਧੁਰ ਹੀ ਪਿਆ। ਨਾਨਕ ਜੋ ਤਿਸ ਭਾਵੈ ਸੋਈ ਥੀਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ, ਫਿਰ ਪਰਮਾਤਮਾ ਨੂੰ ਜੋ ਚੰਗਾ ਲੱਗਦਾ ਉਹ ਉਹਦੇ ਜੀਵਨ ਦਾ, ਉਸ ਨਿੰਦਕ ਦੇ ਈਰਖਾਲੂ ਦੇ ਜੀਵਨ ਦਾ ਫੈਸਲਾ ਆਪ ਕਰਦਾ। ਹਜ਼ੂਰ ਕਹਿੰਦੇ, ਸੰਤ ਕਾ ਦੁਖੀ ਵਿਗੜ ਰੂਪ ਹੋਏ ਜਾਏ। ਗੁਰਮੁਖਾਂ ਦੇ ਦੋਖੀ ਦਾ, ਈਰਖਾਲੂ ਦਾ ਜਿਹੜਾ ਚਿਹਰਾ ਹੈ ਨਾ ਸਾਧ ਸੰਗਤ ਜੀ, ਉਹ ਵਿਗੜ ਜਾਂਦਾ ਹੈ, ਉਹਦਾ ਸੁਭਾਅ ਵਿਗੜ ਜਾਂਦਾ ਹੈ, ਉਹਦਾ ਚਿਹਰਾ ਭ੍ਰਿਸ਼ਟ ਹੋ ਜਾਂਦਾ ਹੈ, ਉਹਦੇ ਸ਼ਬਦ ਅਵਾ ਤਵਾ ਹੋ ਜਾਂਦੇ ਨੇ, ਉਹਦੀ ਜ਼ਿੰਦਗੀ ਦਾ ਬੈਲੈਂਸ ਹਿੱਲ ਜਾਂਦਾ, ਸਾਰ ਵਿਗੜ ਰੂਪ ਹੋ ਜਾਏ, ਉਹਦਾ ਰੂਪ, ਉਹਦਾ ਸੁਭਾਅ, ਉਹਦੇ ਖਿਆਲ ਸਾਰੇ ਵਿਗੜ ਜਾਂਦੇ ਨੇ, ਹਿੱਲ ਜਾਂਦੇ ਨੇ, ਬੇਤਰਤੀਬ ਹੋ ਜਾਂਦੇ ਨੇ। ਸੰਤ ਕੇ ਦੁਖੀ ਕੋ ਦਰਗਾਹ ਮਿਲੈ ਸਜਾਏ। ਵਾਹਿਗੁਰੂ ਦੀ ਦਰਗਾਹ ਵਿੱਚ, ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਉਹਨੂੰ ਕਈ ਪ੍ਰਕਾਰ ਦੀ ਸਜ਼ਾ ਦਿੱਤੀ ਜਾਂਦੀ ਹੈ। ਹਜ਼ੂਰ ਕਹਿੰਦੇ, ਸੰਤ ਕਾ ਦੁਖੀ ਸਦਾ ਸਹਿਕਾਈਐ, ਸੰਤ ਕਾ ਦੁਖੀ ਨਾ ਮਰੈ ਨਾ ਜੀਵਾਈਐ। ਕਿੰਨੇ ਭਿਆਨਕ ਸ਼ਬਦ ਇਹ, ਉਹਦੇ ਸਰੂਪ ਇੱਥੇ ਦਰਜ ਕੀਤੇ ਗਏ ਨੇ। ਕਹਿੰਦੇ ਸਹਿਕਾਉਂਦਾ ਰਹਿੰਦਾ, ਨਾ ਉਹ ਮਰਦਾ ਹੈ ਨਾ ਉਹ ਜਿਉਂਦਾ ਹੈ, ਇਸ ਤਰ੍ਹਾਂ ਦੀ ਹਾਲਤ। ਇਹ ਸਰੀਰ ਦੀ ਘਟਨਾ ਨਹੀਂ ਲਿਖ ਰਹੇ ਸਤਿਗੁਰੂ, ਅਸਲ ਵਿੱਚ ਉਹ ਇੰਨਾ ਅੰਦਰ ਦੁੱਖ ਵਿੱਚ ਰਹਿੰਦਾ ਕਿ ਨਾ ਉਸ ਨੂੰ ਜੀਵਨ ਪੂਰੀ ਤਰ੍ਹਾਂ ਜੀਵਿਆ ਜਾਂਦਾ ਅਤੇ ਨਾ ਉਸ ਨੂੰ ਮੌਤ ਆਉਂਦੀ, ਅੱਧ ਵਿੱਚ ਲਟਕਿਆ ਰਹਿੰਦਾ ਹੈ ਔਰ ਸਹਿਕਾਉਂਦਾ ਰਹਿੰਦਾ ਹੈ। ਹਜ਼ੂਰ ਕਹਿੰਦੇ, ਸੰਤ ਕੇ ਦੁਖੀ ਕੀ ਪੂਜੈ ਨਾ ਆਸਾ। ਉਹਦੇ ਜੀਵਨ ਦੀਆਂ ਇੱਛਾਵਾਂ ਜਿਹੜੀਆਂ ਨੇ ਉਹ ਵੀ ਵਿੱਚੇ ਰਹਿੰਦੀਆਂ, ਪੂਰੀਆਂ ਨਹੀਂ ਹੁੰਦੀਆਂ। ਸੰਤ ਕਾ ਦੁਖੀ ਉੱਠ ਚਲੈ ਨਿਰਾਸ਼ਾ। ਵੈਸੇ ਤਾਂ ਬਹੁਤਾ ਸੰਸਾਰ ਇੱਥੋਂ ਨਿਰਾਸ਼ ਹੀ ਮੁੜਦਾ, ਨਿਰਾਸ਼, ਉਦਾਸ, ਗਮਗੀਨ, ਕਿਉਂਕਿ ਜਿਹੜੇ ਕਾਰਜ ਵਾਸਤੇ ਆਇਆ ਸੀ ਉਹਨੂੰ ਹੱਥ ਵੀ ਨਹੀਂ ਲਾ ਕੇ ਵੇਖਿਆ, ਇਸ ਕਰਕੇ ਨਿਰਾਸ਼ ਹੀ ਹੋਏਗਾ ਨਾ। ਕੋਈ ਆਦਮੀ 1000 ਕਿਲੋਮੀਟਰ ਸਫ਼ਰ ਕਰਕੇ ਜਾਏ, ਉੱਥੋਂ ਕੋਈ ਹੀਰਾ ਖਰੀਦ ਕੇ ਲਿਆਉਣਾ ਹੋਵੇ, ਧਨ ਵੀ ਕੋਲ ਹੋਵੇ ਖਰੀਦਣ ਦਾ, 1000 ਕਿਲੋਮੀਟਰ ਜਾਏ, ਜਾਂਦਿਆਂ ਸਾਰ ਭੁੱਲ ਜਾਏ ਵੀ ਇੱਥੋਂ ਹੀਰਾ ਖਰੀਦਣਾ ਸੀ, ਖਾਲੀ ਹੱਥ ਵਾਪਸ ਮੁੜ ਜਾਏ, 1000 ਕਿਲੋਮੀਟਰ ਵਾਪਸ ਫਿਰ ਤੁਰੇ, ਤਾਂ ਉਹ ਗਮਗੀਨ ਤਾਂ ਹੋਏ ਗਏ, ਕਿਉਂਕਿ ਜਿਸ ਕਾਰਜ ਵਾਸਤੇ ਗਿਆ ਸੀ ਉਹਨੂੰ ਕਰਨ ਲਈ ਉਹਦੇ ਕੋਲ ਪੂੰਜੀ ਵੀ ਸੀ। ਇਸ ਧਰਤੀ 'ਤੇ ਜਦੋਂ ਅਸੀਂ ਆਏ ਤਾਂ ਸਾਡੇ ਕੋਲ ਸਵਾਸਾਂ ਰੂਪੀ ਧਨ ਵੀ ਆਏ ਸੀ ਨਾਮ ਦੇ ਹੀਰੇ ਨੂੰ ਖਰੀਦਣ ਵਾਸਤੇ, ਪਰ ਇੱਥੇ ਆ ਕੇ ਭੁੱਲ ਗਏ, ਵਾਪਸ ਮੁੜ ਗਏ, ਖਾਲੀ ਹੱਥ ਮੁੜੇ ਤਾਂ ਨਿਰਾਸ਼ਾ ਆਉਣੀ ਸੁਭਾਵਿਕ ਸੀ। ਇਸ ਕਰਕੇ ਕਹਿੰਦੇ ਉਹ ਨਿਰਾਸ਼ ਹੋ ਕੇ ਮੁੜਦੇ। ਸਾਹਿਬ ਕਹਿੰਦੇ, ਸੰਤ ਕੈ ਦੁਖ ਨਾ ਤ੍ਰਿਸ਼ਟੈ ਕੋਇ, ਜੈਸਾ ਭਾਵੈ ਤੈਸਾ ਕੋਈ ਹੋਏ।
ਕਹਿੰਦੇ ਨੇ ਹੇ ਸੰਸਾਰ ਦੇ ਲੋਗੋ, ਕਦੀ ਗੁਰਮੁਖਾਂ ਦੀ ਨਿੰਦਿਆ ਦਾ ਦੋਖ, ਈਰਖਾ ਦਾ ਇਹਦੇ ਨਾਲ ਕਦੀ ਤ੍ਰਿਸ਼ਟ ਹੈ, ਭ੍ਰਿਸ਼ਟ ਨਾ ਹੋਣਾ ਕਦੀ, ਭਾਵ ਇਹ ਨਾ ਕਰਨਾ, ਕਿਉਂਕਿ ਫਿਰ ਇਉਂ ਕਹੋ ਜੇ ਜੈਸਾ ਕੋਈ ਭਾਵ ਹੈ, ਜਿੰਨੀ ਉਹਨੂੰ ਕਹਿ ਲਈਏ ਕਿ ਦੁੱਖ ਹੈ ਉਹ ਹੀ ਘੱਟ ਹੈ, ਵੱਧ ਤੋਂ ਵੱਧ ਉਹਦੇ ਜੀਵਨ ਵਿੱਚ ਫਿਰ ਇਹ ਪਰਮਾਤਮਾ ਦੀ ਕਰੋਪੀ ਹੈ। ਸਾਹਿਬ ਕਹਿੰਦੇ ਪਿਆ ਕਿਰਤ ਨਾ ਮੇਟੈ ਕੋਏ, ਨਾਨਕ ਜਾਣੈ ਸੱਚਾ ਸੋਏ। ਉਹਦੀ ਕਿਰਤ ਭਾਵ ਕਰਮ ਲੜੀ ਵਿੱਚ, ਕਿਉਂਕਿ ਕਿਰਤ ਬੜੀ ਮਹਾਨ ਹੈ, ਖਿਆਲ ਰੱਖਣਾ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਜਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕੱਤਕ ਕਰਮ ਕਮਾਵਣੇ, ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਇਹ ਜਿਹੜੇ ਕਿਰਤ ਸ਼ਬਦ ਹੈ ਨਾ, ਜਾਂ ਕੱਤਕ ਸ਼ਬਦ ਬਣਿਆ, ਕੱਤਕ ਸ਼ਬਦ ਜਿਹੜਾ, ਜਿਵੇਂ ਆਪਾਂ ਕੋਈ ਚੀਜ਼ ਕੱਤਨੇ ਹਾਂ, ਪਹਿਲਾਂ ਕੱਤਿਆ ਜਾਂਦਾ ਸੀ, ਚਰਖਾ ਕੱਤਿਆ ਜਾਂਦਾ ਸੀ, ਅਤੇ ਉਹ ਜਦੋਂ ਕੱਤਿਆ ਜਾਂਦਾ ਸੀ ਉਹਦਾ ਇੱਕ ਇੱਕ ਤੰਦ ਖਿੱਚ ਕੇ ਸੂਤਰ ਬਣਾਇਆ ਜਾਂਦਾ ਸੀ, ਸੂਤਰ ਬਣਾ ਕੇ ਫਿਰ ਉਹਦਾ ਕੱਪੜਾ ਇੱਕ ਇੱਕ ਤੰਦ ਖਿੱਚ ਕੇ ਤਿਆਰ ਕੀਤਾ ਜਾਂਦਾ। ਜੀਵਨ ਸਾਡਾ ਜਿਹੜਾ ਅੰਦਰਲਾ ਸੁਭਾਅ ਹੈ ਨਾ, ਅਸੀਂ ਇੱਕ ਇੱਕ ਮਿੰਟ ਬਾਅਦ ਉਹਨੂੰ ਕੱਤ ਰਹੇ ਹਾਂ, ਬਣਾ ਰਹੇ ਹਾਂ, ਜਿਵੇਂ ਅਸੀਂ ਵੇਖਦੇ ਹਾਂ, ਸੁਣਦੇ ਹਾਂ, ਵਰਤਾਵ ਕਰਨੇ, ਉਵੇਂ ਦਾ ਸਾਡੇ ਜੀਵਨ ਦਾ ਕੱਪੜਾ ਕੱਤਿਆ ਜਾ ਰਿਹਾ, ਉਵੇਂ ਦਾ ਅਸੀਂ ਜੀਵਨ ਦਾ ਕੱਪੜਾ ਤਿਆਰ ਕਰ ਰਹੇ। ਇਸ ਕਰਕੇ ਜਿਹੜੀ ਕਿਰਤ ਹੈ ਉਹਨੂੰ ਫਿਰ ਤੋੜਨਾ ਸਰਲ ਨਹੀਂ ਹੈ, ਉਹ ਤਾਂ ਸਿਰਫ ਫਿਰ ਇਉਂ ਕਹੋ ਵੀ ਇਸ ਰਾਹ ਦੇ ਉੱਤੇ ਇੱਕੋ ਹੀ ਰਸਤਾ ਹੈ ਕਿ ਬੰਦਾ ਗੁਰੂ ਦੇ ਦਰਵਾਜ਼ੇ 'ਤੇ ਬੈਠਾ ਰਹੇ, ਜੇ ਮਾਰ ਕੱਢੇ ਵੀ ਧਿਆਈ ਉਹਦੇ ਦਰ 'ਤੇ ਬੈਠਾ ਰਹੇ, ਹੋਰ ਕੋਈ ਰਸਤਾ ਨਹੀਂ। ਕਿਰਤ ਨੂੰ ਤੋੜਨਾ ਅਤ ਕਠਿਨ ਹੈ, ਔਰ ਗੁਰੂ ਇਸ ਕੰਮ ਨੂੰ ਫਿਰ ਚੁਣ ਲੈਂਦਾ ਹੈ। ਜੇ ਕੋਈ ਉਹਦੀ ਸ਼ਰਨ ਵਿੱਚ ਆਵੇ ਤਾਂ ਇੱਕ ਇੱਕ ਤੰਦ ਕਰਕੇ, ਇਹ ਹੁਣ ਗੁਰੂ ਦੀ ਮਰਜ਼ੀ ਹੈ ਕਿ ਸਾਰੀਆਂ ਤੰਦਾਂ ਇਕੱਠੀਆਂ ਵੀ ਕੱਢ ਸਕਦਾ, ਪਰ ਇਹ ਉਸ ਮਨੁੱਖ ਦੇ ਜੀਵਨ 'ਤੇ ਡਿਪੈਂਡ ਕਰਦਾ, ਉਹ ਕਿੰਨੀ ਕੁ ਉਹਦੇ ਵਿੱਚ ਗੁਰੂ ਦੀ ਮਾਰ ਸਹਿਣ ਦੀ ਸਮਰੱਥਾ ਹੈ, ਕਿੰਨਾ ਕੁ ਉਹ ਗੁਰੂ ਦਾ ਵਜਨ ਸਹਿ ਸਕਦਾ, ਇਹ ਉਹਦੇ 'ਤੇ ਡਿਪੈਂਡ ਕਰਦਾ। ਤਾਂ ਨਾਨਕ ਜਾਣੈ ਸੱਚਾ ਸੋਏ, ਇੱਥੋਂ ਤੱਕ ਨਾਨਕ ਜਾਣੈ ਸੱਚਾ ਸੋਏ, ਇਹ ਪੰਕਤੀ ਬੜੀ ਮਹੱਤਵਪੂਰਨ। ਜੋ ਮੈਂ ਵਿੱਚ ਕਿਹਾ ਸੀ ਕਿ ਸਤਿਗੁਰੂ ਜਜਮੈਂਟ ਨਹੀਂ ਕਰਦੇ, ਫੈਸਲਾ ਨਹੀਂ ਲੈਂਦੇ, ਉਹ ਇਸ ਪੰਕਤੀ ਦੇ ਵਿੱਚ ਪ੍ਰਗਟ ਹੋ ਗਿਆ। ਗੁਰੂ ਅਰਜਨ ਦੇਵ ਜੀ ਨੇ ਨਿੰਦਕ ਦੇ ਇੰਨੇ ਸਜ਼ਾਦਾਇਕ ਅਤੇ ਭਿਅੰਕਰ ਰੂਪ ਬਿਆਨੇ ਨੇ ਕਿ ਨਿੰਦਕ ਨੂੰ, ਦੋਖੀ ਨੂੰ ਇਹ ਹੋ ਜਾਂਦਾ, ਇਹ ਹੋ ਜਾਂਦਾ, ਪਰ ਸਾਰਾ ਕੁਝ ਕਹਿ ਕੇ ਸੱਤਵੇਂ ਨੰਬਰ ਅੰਕ ਦੇ ਵਿੱਚ ਪਿੱਛੇ ਜਾ ਕੇ ਕਿਹਾ, ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨਾਨਕ ਜਾਣੈ ਸੱਚਾ ਸੋਏ, ਇਹ ਕਿਵੇਂ ਹੋ ਰਿਹਾ ਅਤੇ ਕੀ ਹੋ ਰਿਹਾ? ਕਹਿੰਦੇ ਸੱਚਾ ਜਾਣੇ ਉਹਦਾ ਕੰਮ ਹੈ, ਮੈਂ ਤਾਂ ਸਿਰਫ ਬਿਆਨ ਹੀ ਕੀਤਾ, ਵਿੱਚੋਂ ਨਿਕਲ ਗਏ, ਪਾਸੇ ਹੋ ਗਏ, ਇਹ ਅਸ਼ਟਪਦੀ ਉਚਾਰ ਕੇ ਵਿੱਚੋਂ ਸਾਈਡ 'ਤੇ ਹੋ ਗਏ। ਹੋ ਸਕਦਾ ਅਸੀਂ ਇਹਦੇ ਵਿੱਚ ਫਸ ਜਾਈਏ, ਅਸੀਂ ਇਸ ਤੁੱਕ ਤੋਂ ਬਚ ਜਾਈਏ ਅਤੇ ਦੂਜੀਆਂ ਤੁੱਕਾਂ ਵਿੱਚ ਫਸ ਜਾਈਏ, ਨਿੰਦਕ ਨੂੰ ਅਸੀਂ ਮਾੜਾ ਭਲਾ ਕਹਿਣਾ, ਉਹਦੇ ਵਿੱਚ ਰਸ ਪ੍ਰਤੀਤ ਹੋਵੇ, ਅਸੀਂ ਆਪਣਾ ਗੁੱਸਾ ਕੱਢ ਲੈਂਦੇ ਹਾਂ ਪਾਠ ਵਿੱਚੋਂ, ਨਿੰਦਕ ਨੂੰ ਇਹ ਹੋ ਜਾਂਦਾ, ਜਿਹੜਾ ਸਾਡਾ ਵਿਰੋਧੀ ਹੁੰਦਾ ਉਹਨੂੰ ਅਸੀਂ ਨਿੰਦਕ ਕਹਿੰਦੇ ਹਾਂ, ਆਪ ਅਸੀਂ ਬ੍ਰਹਮ ਗਿਆਨੀ ਹੋ ਜਾਂਦੇ। ਅਸੀਂ ਇਸ ਤਰ੍ਹਾਂ ਆਪਣਾ ਜਿਹੜਾ ਕ੍ਰੋਧ ਹੈ ਨਾ, ਸ਼ਬਦਾਂ ਦੇ ਰਾਹੀਂ, ਗੁਰਬਾਣੀ ਦੇ ਰਾਹੀਂ ਵੀ ਕ੍ਰੋਧ ਹੀ ਕੱਢਦੇ ਹਾਂ, ਪ੍ਰੇਮ ਨਹੀਂ ਪ੍ਰਗਟ ਕਰਦੇ।
ਪਰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਹਨ, ਉਹ ਇੰਨਾ ਕੁਝ ਕਰਕੇ ਵੀ ਕਹਿੰਦੇ ਨਾਨਕ ਜਾਣੈ ਸੱਚਾ ਸੋਏ। ਮੈਂ ਨਹੀਂ ਕਹਿੰਦਾ ਨਿੰਦਕ ਏ ਕਿ ਬ੍ਰਹਮ ਗਿਆਨੀ, ਜੋ ਹੈ ਤੇਰਾ ਹੀ ਬਣਾਇਆ। ਇਹਦੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਇੰਨੀਆਂ ਬਖਸ਼ਾਂ ਕਰਕੇ ਵੀ ਉਹ ਆਪਣੇ ਆਪ ਨੂੰ ਸਾਈਡ 'ਤੇ ਕਰ ਲੈਂਦੇ। ਤਾਂ ਸਤਿਗੁਰੂ ਅੱਗੇ ਫਿਰ ਅੱਠਵੇਂ ਪਦੇ ਵਿੱਚ ਇਸ ਸਾਰੀ ਅਸ਼ਟਪਦੀ ਨੂੰ ਕਵਰ ਕਰਦੇ ਨੇ, ਕਿਉਂਕਿ ਇਹਦੇ ਅੰਦਰ ਕੁਝ ਇਸ ਤਰ੍ਹਾਂ ਦੇ ਸ਼ਬਦ ਨੇ ਜਿਹੜੇ ਮਨੁੱਖ ਨੂੰ ਬਹੁਤ ਗਹਿਰੀ ਚੋਟ ਮਾਰਦੇ ਨੇ। ਹੁਣ ਉਹਦੇ ਵਾਸਤੇ ਥੋੜ੍ਹਾ ਜਿਹਾ ਮਲਮ ਦੀ ਵਰਤੋਂ ਕਰਦੇ। ਹਜ਼ੂਰ ਕਹਿੰਦੇ ਸਭ ਘਟ ਤਿਸਕੇ ਉਹ ਕਰਨੈ ਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਸਾਰੇ ਸਰੀਰ ਉਹਦੇ ਬਣਾਏ ਹੋਏ ਨੇ, ਉਹ ਹੀ ਉਹਨਾਂ ਵਿੱਚ ਕਰਨੈ ਦੇ ਭਾਵ ਵਰਤ ਰਿਹਾ। ਉਸ ਨੂੰ ਸਦਾ ਸਦਾ ਸਾਡੀ ਕਹਿੰਦੇ ਨਮਸਕਾਰ ਹੈ, ਉਹਨੂੰ ਅਸੀਂ ਨਮਸਕਾਰ ਕਰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਫਿਰ ਗੁਰਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਜਾਣੇ ਅਣਜਾਣੇ ਵਿੱਚ ਸਾਡੇ ਤੋਂ ਵੀ ਇਹ ਈਰਖਾ ਹੋ ਜਾਂਦੀ ਹੈ ਜੋ ਇੱਥੇ ਲਿਖੀ ਹੋਈ ਹੈ। ਕਿਤੇ ਨਾ ਕਿਤੇ ਅਸੀਂ ਵੀ ਨਿੰਦਿਆ ਕਰ ਦਿੰਦੇ ਹਾਂ, ਆਪ ਜੀ ਕਿਰਪਾ ਕਰਕੇ ਕੋਈ ਉਪਦੇਸ਼ ਬਖਸ਼ੋ ਜਿਹਦੇ ਨਾਲ ਸਾਡੇ ਵਿੱਚੋਂ ਇਹ ਸੂਖਸ਼ਮ ਮਾਤਰ ਈਰਖਾ ਅਤੇ ਨਿੰਦਿਆ ਦੀ ਮੈਲ ਜਿਹੜੀ ਖਾਰਜ ਹੋ ਜਾਏ। ਤਾਂ ਸਤਿਗੁਰੂ ਉਹਦੇ ਬਾਰੇ ਕਹਿੰਦੇ ਪ੍ਰਭ ਕੀ ਉਸਤਤ ਕਰੋ ਦਿਨ ਰਾਤ। ਬਸ ਇੱਕੋ ਹੀ ਤਰੀਕਾ, ਤੁਸੀਂ ਪ੍ਰਭੂ ਦੀ ਉਸਤਤ ਦਿਨ ਰਾਤ ਕਰਦੇ ਰਹੋ, ਵਡਿਆਈ ਕਰਦੇ ਰਹੋ, ਸੁਚੇਤ ਰਹੋ, ਜਾਗਦੇ ਰਹੋ, ਤਾਂ ਕਿ ਤੁਹਾਡੇ ਜੀਵਨ ਦਾ ਧਨ ਜਿਹੜਾ ਉਹ ਖਰਾਬ ਨਾ ਹੋਵੇ। ਪ੍ਰਭ ਕੀ ਉਸਤਤ ਕਰੋ ਦਿਨ ਰਾਤ। ਹਜ਼ੂਰ ਕਹਿੰਦੇ ਤਿਸ ਹੈ ਧਿਆਵੋ ਸਾਸ ਗਿਰਾਸ। ਉਹਨੂੰ ਇੱਕ ਇੱਕ ਸਵਾਸ ਦੇ ਨਾਲ, ਇੱਕ ਇੱਕ ਗਿਰਾਸ ਦੇ ਨਾਲ ਭਾਵ ਸਾਰਾ ਸਮਾਂ ਉਸ ਨੂੰ ਧਿਆਨ ਵਿੱਚ ਰੱਖੋ। ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋਥੀਆ। ਫਿਰ ਉਹਨਾਂ ਗੁਰਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਜਦੋਂ ਕਿਸੇ ਅਪਰਾਧੀ ਨੂੰ ਅਕਿਰਤ ਕਣ ਨੂੰ ਵੇਖੀਏ, ਫਿਰ ਉਹਨੂੰ ਵੇਖ ਕੇ ਉਹਦੀ ਨਿੰਦਿਆ ਸਾਡੇ ਵਿੱਚ ਫਿਰ ਪੈਦਾ ਹੋ ਜਾਏਗੀ, ਉੱਥੇ ਕੀ ਕਰੀਏ ਆਪਣੇ ਆਪ ਨੂੰ ਬਚਾਉਣ ਵਾਸਤੇ? ਕਹਿੰਦੇ ਉੱਥੇ ਇਸ ਖਿਆਲ ਵਿੱਚ ਰੱਖੋ ਕਿ ਸਭ ਕੁਛ ਵਰਤੈ ਤਿਸ ਕਾ ਕੀਆ, ਉਹਦਾ ਕੀਤਾ ਹੋਇਆ ਸਭ ਕੁਝ ਵਰਤ ਰਿਹਾ। ਜੈਸਾ ਕਰੇ ਤੈਸਾ ਕੋਥੀਆ। ਇਹ ਨਿੰਦਕ ਜਿਹੜੇ ਨੇ ਇਹ ਵੀ ਤੁਸੀਂ ਆਪ ਹੀ ਇੱਧਰ ਲਾਏ ਨੇ। ਇਸ ਤਰ੍ਹਾਂ ਦੇ ਭਾਵ ਵਿੱਚ ਰਹੋ, ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਰੱਖਣ ਵਾਸਤੇ, ਬਚਾਉਣ ਵਾਸਤੇ ਇਸ ਤਰ੍ਹਾਂ ਦੇ ਖਿਆਲਾਤ ਵਿੱਚ ਰਹੋ। ਸਾਹਿਬ ਕਹਿੰਦੇ ਆਪਣਾ ਖੇਲ ਆਪ ਕਰਨਾ ਹਾਰ, ਦੂਸਰ ਕੌਣ ਕਹੈ ਵਿਚਾਰ। ਕਹਿੰਦੇ ਇਹ ਖੇਲ ਹੈ ਅਤੇ ਖੇਲ ਦੇ ਵਿੱਚ ਸਾਰੀ ਟੀਮ ਦੇ ਸਾਰੇ ਖਿਲਾੜੀ ਇੱਕੋ ਜਿਹੇ ਨਹੀਂ ਹੁੰਦੇ, ਉਹ ਕਿਹੜਾ ਮਸ਼ੀਨ ਵਿੱਚ ਘੜੇ ਗਏ। ਸੰਸਾਰ ਕੋਈ ਕਿਸੇ ਕੰਪਨੀ ਦੀ ਕਾਢ ਥੋੜ੍ਹੀ ਹੈ ਕਿ ਇੱਕ ਕੰਪਨੀ ਵਿੱਚੋਂ ਟੋਇਟਾ ਵਿੱਚੋਂ ਗੱਡੀਆਂ ਆਈਆਂ, ਹਜ਼ਾਰ ਆਈਆਂ, ਖੂਬ ਹੂ ਸਾਰੀਆਂ ਇੱਕੋ ਜਿਹੀਆਂ, ਦੂਜੀ ਕੰਪਨੀ ਵਿੱਚੋਂ ਆਈਆਂ ਸਾਰੀਆਂ ਇੱਕੋ ਜਿਹੀਆਂ। ਨਹੀਂ, ਇਸ ਤਰ੍ਹਾਂ ਦੀ ਨਹੀਂ ਉਹਦੀ ਫੈਕਟਰੀ ਜਿਹੜੀ ਹੈ, ਉਹਦੀ ਟਕਸਾਲ ਇਸ ਤਰ੍ਹਾਂ ਦੀ ਨਹੀਂ। ਇਹ ਟਕਸਾਲ ਵਾਂਗ ਨਹੀਂ ਸੰਸਾਰ ਪੈਦਾ ਕੀਤਾ ਗਿਆ, ਇਹ ਇੱਕ ਖੇਲ ਵਾਂਗ ਪੈਦਾ ਕੀਤਾ ਗਿਆ। ਅਤੇ ਖੇਲ ਵਿੱਚ ਜਿਹੜੀ ਟੀਮ ਹੁੰਦੀ, ਸਾਰੇ ਖਿਲਾੜੀ ਕਦੀ ਇੱਕੋ ਜਿਹੇ ਨਹੀਂ ਹੁੰਦੇ, ਕੋਈ ਵੱਧ
ਯੋਗਤਾ ਵਾਲਾ ਹੁੰਦਾ, ਕੋਈ ਘੱਟ ਵਾਲਾ, ਕੋਈ ਲੈਫਟ, ਕੋਈ ਰਾਈਟ, ਕੋਈ ਕਿਸੇ ਪਾਸੇ ਖੇਡਦਾ, ਕੋਈ ਕਿਸੇ ਪਾਸੇ। ਇੱਥੇ ਟੀਮਾਂ ਹਨ, ਖਿਲਾੜੀ ਹਨ, ਮੁਕਾਬਲੇ ਹਨ, ਇਸ ਤਰ੍ਹਾਂ ਖੇਡ ਚੱਲਦੀ। ਇਹ ਆਪਣਾ ਖੇਡ ਖੇਲ ਕਹਿੰਦੇ, ਆਪ ਕਰਨਾ ਹਾਰ, ਦੂਸਰ ਕੌਣ ਕਹੇ ਵਿਚਾਰ। ਇਹਦੀ ਕੋਈ ਸਮਝ ਨਹੀਂ ਆਉਂਦੀ। ਇਹ ਸਿਰਫ ਨਾਮ ਮਾਤਰ ਸੰਸਾਰ ਵਿੱਚ ਰਹਿਣ ਵਾਸਤੇ ਨਾ, ਗੁਰੂ ਸਾਹਿਬ ਨੇ ਸਿੱਖ ਨੂੰ ਇੱਕ ਥੋੜ੍ਹਾ ਜਿਹਾ ਘੇਰਾ ਦੇ ਦਿੱਤਾ ਵੀ ਤੂੰ ਵਿਚਾਰਧਾਰਾ ਦੇ ਮੰਡਲ ਵਿੱਚ ਇੱਥੇ ਜਿਉਣਾ, ਇਹਦਾ ਅੰਤ ਕੋਈ ਨਹੀਂ ਕਿ ਇਹਨੂੰ ਵਿਚਾਰਾਂ ਨਾਲ ਵੇਖਿਆ ਜਾ ਸਕਦਾ ਸੰਸਾਰ ਨੂੰ। ਇਹਨੂੰ ਜੇ ਕਿਸੇ ਵੇਖਣਾ ਤਾਂ ਵਿਚਾਰਾਂ ਦੁਆਰਾ ਨਹੀਂ, ਇਹਨੂੰ ਜੇ ਕਿਸੇ ਵੇਖਣਾ ਤਾਂ ਨਿਰਵਿਚਾਰ ਹੋ ਕੇ ਵੇਖ ਸਕਦਾ। ਉੱਥੋਂ ਕੁਝ ਨਾ ਕੁਝ ਫੈਸਲੇ ਫਿਰ ਵੀ ਹੱਥ ਵਿੱਚ। ਇਸ ਨੂੰ ਸਮਝ ਕੇ ਨਹੀਂ ਸਮਝਿਆ ਜਾ ਸਕਦਾ। ਇਸ ਸੰਸਾਰ ਨੂੰ ਜੇ ਕੁਝ ਨਾ ਕੁਝ ਸਮਝ ਵਿੱਚ ਪਾਉਣਾ ਹੋਵੇ ਤਾਂ ਸਮਝ ਤੋਂ ਪਾਰ ਜਾਣਾ ਪੈਂਦਾ, ਅੱਗੇ ਜਾ ਕੇ ਕੁਝ ਨਾ ਕੁਝ ਹੱਥ ਵਿੱਚ। ਇਸ ਤਰ੍ਹਾਂ ਕਹਿੰਦੇ ਕਿ ਸਮਝਿਆ ਸਮਝ ਵਿੱਚ ਨਹੀਂ ਆਉਂਦਾ, ਵਿਚਾਰਿਆ ਵਿਚਾਰ ਵਿੱਚ ਨਹੀਂ ਆਉਂਦਾ, ਇਹਦਾ ਕੋਈ ਅੰਤ ਨਹੀਂ। ਉਹਦੀ ਬੇਅੰਤ ਖੇਡ ਹੈ, ਸਿਰਫ ਉਹਦੇ ਅੱਗੇ ਨਮਸਕਾਰ ਕਰਨੀ ਬਣਦੀ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ, ਜਿਸ ਨੂੰ ਕਿਰਪਾ ਕਰੇ ਤਿਸ ਆਪਣ ਨਾਮ ਦੇ। ਇਸ ਇੰਨੇ ਵੱਡੇ ਅਡੰਬਰ ਦੇ ਵਿੱਚ ਜਿਹਦੇ 'ਤੇ ਕਿਰਪਾ ਕਰ ਦਿੰਦਾ, ਰਹਿਮਤ ਕਰ ਦਿੰਦਾ, ਉਸ ਨੂੰ ਕਿਹੜੀ ਦਾਤ ਦਿੰਦਾ? ਕਿਸੇ ਨੂੰ ਕੁਝ ਦੇ ਦਿੰਦਾ, ਕਿਸੇ ਨੂੰ ਕੁਝ, ਕਿਸੇ ਨੂੰ ਧਨ ਦੇ ਦਿੰਦਾ, ਕਿਸੇ ਨੂੰ ਧਾਮ, ਕਿਸੇ ਨੂੰ ਸਿਆਣ, ਕਿਸੇ ਨੂੰ ਵਡਿਆਈ, ਕਿਸੇ ਨੂੰ ਕੁਝ। ਪਰ ਜਿਹਦੇ 'ਤੇ ਸਭ ਤੋਂ ਜ਼ਿਆਦਾ ਦਿਆਲੂ ਹੁੰਦਾ, ਉਹਨੂੰ ਆਪਣੇ ਨਾਮ ਦੀ ਦਾਤ ਦਿੰਦਾ। ਜਿਸ ਨੂੰ ਕਿਰਪਾ ਕਰੇ ਤਿਸ ਆਪਣ ਨਾਮ ਦੇ। ਵੱਡ ਭਾਗੀ ਨਾਨਕ ਜਨ ਸੇ, ਉਹ ਮਨੁੱਖ ਬਹੁਤ ਵੱਡੇ ਭਾਗਾਂ ਵਾਲੇ ਹਨ, ਬੇਅੰਤ ਭਾਗਾਂ ਵਾਲੇ ਹਨ, ਔਰ ਉਹਨਾਂ ਦਾ ਜੀਵਨ ਜਿਹੜਾ ਹੈ ਸਫਲ ਹੋ ਜਾਂਦਾ ਹੈ। ਆਓ ਹਜ਼ੂਰ ਦੇ ਚਰਨਾਂ ਵਿੱਚ ਇੱਕ ਦੋ ਮਿੰਟ ਵਾਸਤੇ ਜੋਦੜੀ ਬੇਨਤੀ ਕਰੀਏ। ਸਾਰਿਆਂ ਨੇ ਇਕਾਗਰ ਚਿੱਤ ਹੋ ਕੇ ਬੋਲਣ ਦਾ ਯਤਨ ਕਰਨਾ। ਵਾਹਿਗੁਰੂ, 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 ਵਾਹਿਗੁਰੂ। ਫੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।